Finally get paid for the get down. You can't tell me now about time. Do you know how many lines I done put down? Vibes I done sent out, but we ain't here to dig. I'll up the market till they come red carpet the kids. Success still the target, soon I'll be crossing that bridge. But can't bring everybody with me, family only. I got some people think I हाँ जी गुड मॉर्निंग डे 2 नहीं सॉरी डे 3 अज 2 का अज आप इतों जावे हम बैंक का सफ़र शुरू करते हैं। थोड़ा जिहा उड़ते उड़ते लेट हो गया, टायर्ड हो गए बहुत ज़्यादा। तो मैं बुक पढ़ता पाया सी, इन्होंने इत्थे रखी आ जिथे आप रह रहे हैं। बुक का नाम है आप देखो लिखा द के टू कैनेडा है ना, कनेडा लिखा है। ये काफ़ी ज़्यादा इंफॉर्मेशन दी है हर सिटी के बारे, बहुत ज़्यादा इंफॉर्मेशन इन्होंने दी वो प्रोवाइड की। वो आ देखो हर एक मैप भी समझाया भी किद्दां कित्थे पहुँचना है। जेकर तुसीं दूआ नहीं लाने, जिद्दां आपां कह लो भी भी प्रॉपर लाउणियां आ भी मैप जिहड़ा हुंदा है किन्नी डिग्री ते जाना है ना, वो वाला मैप भी इन्होंने दिता है। तो मैनूं लगदा भी ये बुक मैं पहली बार मैनूं नहीं सी पता जां मैं सर्च भी नहीं कीती, बट हुण मैं जाके ये बुक नूं जरूर ऑर्डर करूँगा। तो काफ़ी वधिया बुक लगी मैनूं, मैं थोड़ी जी पढ़ी है तो काफ़ी वधिया बुक है। तो तुसीं भी देखियो पढ़ के, जे तुहानूं कोई हैल्पफुल लगदी है, ये भी लगदा भी करूगी। हर एक चीज़ बारे लिखा, वैनकूवर बारे बहुत कुछ लिखा भी है ना, भी जिन्ना सानूं भी नहीं मैनूं लगदा पता होना इन्ना वैनकूवर रहिंदियां नूं। ते अल्बर्टा के बारे बहुत कुछ लिखा आ भी कित्थे कित्थे जाना, सस्कैचुअन, मैनीटोबा, यूकॉन सारे पासे बड़ा कुछ लिखा इन्होंने है ना। अलास्का बारे भी लिखा आ, काफ़ी कुछ आ। इनू देखते हैं जिन्ना आगे पढ़ होगा आगे पढ़ते हैं, बाकी जाके ऑर्डर करूँगा इनू। तो जुड़े रहो अज के सफ़र नाल, करते हैं अज का सफ़र शुरू। लेट्स गो। हाँ सैटअप DJI अपना इंटरकॉम, एक तो बिना भी गति नहीं कोई भी। 360 स्ट्रगल इज रियल। ये कल जो राइड करते ही बहुत ज़्यादा बग वजे ये आके, सो जोड़ा शीशा है वो बिल्कुल ही गंदा होया पिया ही। सो ये चीज़ करनी बहुत ज़्यादा जरूरी है जो तुसीं चलाने राइड करते हैं। जो राइड करते उन्होंने तो पता होगा, ਜਿਹੜੇ ਮੇਰੇ ਵਰਗੇ ਨਵੇਂ ਰਾਈਡਰ ਆ ਉਹਨਾਂ ਨੂੰ ਇਹ ਪਤਾ ਹੋਣਾ ਜਦੋਂ ਆਪਾਂ ਸਿਟੀ 'ਚ ਚਲਾਉਂਦੇ ਹਾਂ ਉਹ ਬਹੁਤ ਡਿਫਰੈਂਟ ਆ। ਪਰ ਜਦੋਂ ਆਪਾਂ ਇੱਦਾਂ ਚਲਾਉਂਦੇ ਹਾਂ ਨਾ, ਇਹ ਆਪਾਂ ਨੂੰ ਹਰ ਗੈਸ ਸਟੇਸ਼ਨ 'ਤੇ ਆ ਕੇ ਸਾਫ਼ ਕਰਨਾ ਪੈਂਦਾ। ਇੱਦਾਂ ਗੱਡੀ ਦੇ ਸ਼ੀਸ਼ੇ ਵੀ ਸਾਫ਼ ਕਰਨੇ ਹੁੰਦੇ, ਸੇਮ ਚੀਜ਼ ਇਹਦੀ ਹੈ।
ਸਵਾਗਤ ਹੈ ਜੀ ਤੁਹਾਡਾ ਵੀਡੀਓ ਦੇ ਵਿੱਚ। ਤੇ ਪਹਿਲਾਂ ਤਾਂ ਸਭ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਪਹਿਲੀਆਂ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੱਤਾ, ਤੇ ਹੋਪਫੁਲੀ ਤੁਹਾਨੂੰ ਆ ਵੀ ਵੀਡੀਓ ਪਹਿਲਾਂ ਦੀ ਵੀਡੀਓ ਵਾਂਗੂ ਵਧੀਆ ਲੱਗੂਗੀ। ਤੇ ਅੱਜ ਦਾ ਜਿਹੜਾ ਸਫ਼ਰ ਹੈ ਜੀ ਆਪਣਾ ਉਹ ਹੈਗਾ ਕੈਲਗਰੀ ਤੋਂ ਲੇਕ ਲੂਈਸ ਤੱਕ ਦਾ। ਤੇ ਪਹਿਲਾ ਸਟਾਪ ਆਪਣਾ ਲੱਗੂਗਾ ਜੀ ਅੱਜ ਸਿੱਧਾ ਕਾਰ ਵਾਸ਼ ਦੇ ਉੱਤੇ। ਪਹਿਲਾਂ ਮੈਂ ਇੱਥੇ ਕਿਸੇ ਨੂੰ ਕਾਲ ਕੀਤੀ ਸੀ ਵੀ ਚਲੋ ਉਹਨਾਂ ਤੋਂ ਵਾਸ਼ ਕਰਾ ਲੈਂਦੇ ਹਾਂ, ਪਰ ਉਹਨਾਂ ਨੇ ਮੇਰੇ ਤੋਂ ਮੰਗਿਆ ਤਕਰੀਬਨ ਕੋਈ $600 ਸਿਰਫ ਮੋਟਰਸਾਈਕਲ ਨੂੰ ਧੋਣ ਦਾ। ਅਤੇ ਮੈਂ ਕਿਹਾ ਕਿਉਂ ਨਾ ਵੀ ਆਪਾਂ ਆਪਣਾ ਹੀ ਹੱਥਾਂ ਨੂੰ ਵਰਤ ਕੇ ਤੈਨੂੰ ਧੋ ਲਿਆ ਜਾਵੇ। ਆਪ ਇੱਥੇ ਧੋਣੇ ਦਾ ਤਕਰੀਬਨ ਕੋਈ $20 ਦਾ ਖਰਚਾ ਆਉਂਦਾ ਆ। ਅਤੇ ਇੱਥੇ ਬਹੁਤ ਵਧੀਆ ਕਾਰ ਵਾਸ਼ ਆ ਅਤੇ ਇਨਡੋਰ ਬਣਿਆ ਆ। ਇੱਥੇ ਮੈਂ ਪਹਿਲਾਂ ਵੀ ਆਇਆ ਸੀਗਾ ਇੱਕ ਵਾਰ ਜਦੋਂ ਮੈਂ ਕੈਲਗਰੀ ਬਾਏ ਰੋਡ ਗੱਡੀ ਵਿੱਚ ਆਇਆ ਸੀ। ਅਤੇ ਅੱਜ ਦਾ ਸਫ਼ਰ ਆ ਇਹ ਤਕਰੀਬਨ ਸਾਰਾ ਆਪਣਾ ਪਹਾੜੀ ਏਰੀਏ ਦੇ ਵਿੱਚ ਦੀ ਆਪਾਂ ਜਾ ਕੇ ਲੇਕ ਲੂਈਸ ਨੂੰ ਪਹੁੰਚਾਂਗੇ। ਅਤੇ ਜੁੜੇ ਰਹੋ, ਐਂਡ ਤੱਕ ਦੇਖਿਓ ਅੱਜ ਦੀ ਵੀਡੀਓ ਨੂੰ ਤੁਸੀਂ। ਅਤੇ ਹੋਪਫੁਲੀ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ ਨੂੰ ਇਹ ਵੀ ਕਾਫੀ ਜ਼ਿਆਦਾ ਪਸੰਦ ਆਊਗੀ। ਮੋਟਰਸਾਈਕਲ ਲਿਸ਼ਕਾ ਕੇ ਤਾਂ ਆਪਾਂ ਤੁਰ ਪਏ ਜੀ ਸਫ਼ਰ ਨੂੰ। ਅਤੇ ਆਹ ਜਿਹੜਾ ਆਪਣਾ ਇੱਧਰੋਂ ਆਪਾਂ ਆਏ ਸੀਗੇ ਸੇਮ ਰੋਡ ਹੀ ਆ। ਅਤੇ ਬਸ ਫਰਕ ਇਹ ਆ ਵੀ ਇੱਥੋਂ ਗਾਂਹ ਤੋਂ ਰੋਡ ਇੱਧਰ ਨੂੰ ਪਾੜ ਕੇ ਸਾਈਡ ਨੂੰ ਆਪਾਂ ਨਿਕਲ ਜਾਣਾ ਆ ਲੇਕ ਲੂਈਸ ਵੱਲ ਨੂੰ। ਅਤੇ ਜਦੋਂ ਆਪਾਂ ਆਏ ਸੀਗੇ ਤਕਰੀਬਨ ਸੇਮ ਹੀ ਰੋਡ ਆ। ਅਤੇ ਬਸ ਦਿਖਾਉਣ ਨੂੰ ਹੁਣ ਸਿਰਫ ਅਤੇ ਸਿਰਫ ਤੁਹਾਨੂੰ ਮੂਹਰੇ ਪਹਾੜ ਆ, ਦ੍ਰਿਸ਼ ਆ, ਅਤੇ ਉਹ ਇੰਜੋਏ ਕਰੋ ਹੁਣ ਸਾਰੇ ਜਣੇ।
ਇੱਥੇ ਬਹੁਤ ਸੋਹਣਾ ਵਿਊ ਪੁਆਇੰਟ ਬਣਿਆ ਸੀ, ਰੁਕ ਕੇ ਉੱਥੇ ਫੋਟੋਆਂ ਖਿਚਾਈਆਂ, ਥੋੜ੍ਹੀ ਬਹੁਤੀ ਵੀਡੀਓ ਬਣਾਈ ਅਤੇ ਕਾਫੀ ਰਸ਼ ਬਹੁਤ ਜ਼ਿਆਦਾ ਸੀ, ਲੋਕ ਰੁਕ ਕੇ ਕਾਫੀ ਫੋਟੋਆਂ ਖਿਚਾ ਰਹੇ ਸੀ। ਅਤੇ ਆਪਾਂ ਹੁਣ ਬਾਹਲਾ ਟਾਈਮ ਨਹੀਂ ਰੁਕੇ ਉੱਥੇ, 10 ਕੁ ਮਿੰਟ ਹੀ ਰੁਕੇ ਹਾਂ। ਅਤੇ ਹੁਣ ਆਪਾਂ ਇੱਥੋਂ ਸਫ਼ਰ ਨੂੰ ਖਿੱਚ ਕੇ ਸਿੱਧਾ ਲੇਕ ਲੂਈਸ ਪਹੁੰਚਦੇ ਹਾਂ। ਨਾਲ ਨਾਲ ਨਹਿਰ ਦੇਖੋ, ਬਾਹਲਾ ਸੋਹਣਾ ਵਿਊ ਹੁਣ ਆਉਣਗੇ ਅਤੇ ਉਹ ਵਿਊ ਨੂੰ ਮਿਸ ਨਾ ਕਰਿਓ, ਸਕਿੱਪ ਨਾ ਕਰਿਓ ਅਤੇ ਸਾਰੀ ਵੀਡੀਓ ਨੂੰ ਦੇਖਿਓ, ਬਹੁਤ ਸੋਹਣੇ ਗਾਂ ਵਿਊ ਆਉਣੇ ਆ। ਬਾਲ ਫੇਰ ਖ਼ਰਾਬ ਹੋ ਗਿਆ ਅੱਜ, ਕੋਈ ਗੱਲ ਨਹੀਂ। ਲਓ ਜੀ, ਆਪਾਂ ਪਹੁੰਚ ਗਏ ਲੇਕ ਲੂਈਸ ਅਤੇ ਲੇਕ ਲੂਈਸ ਦਾ ਤੁਹਾਨੂੰ ਦਿਖਾਉਣਾ ਇੱਥੋਂ ਨਜ਼ਾਰਾ। ਜਦੋਂ ਹੁਣ ਕੈਮਰਾ ਘੁੰਮੂਗਾ ਦੇਖਿਓ ਜਰਾ ਨਜ਼ਾਰਾ ਇੱਧਰਲਾ। ਹਾਂਜੀ, ਅਤੇ ਇਹ ਆ ਲੇਕ ਲੂਈਸ। ਹੁਣ ਇੱਥੇ ਘੁੰਮਦੇ ਫਿਰਦੇ ਹਾਂ, ਥੋੜ੍ਹਾ ਬਹੁਤਾ ਬਾਜ਼ਾਰ ਵਿੱਚ ਗੇੜੀ ਗੂੜੀ ਕੱਢਦੇ ਹਾਂ ਅਤੇ ਟਰਾਈ ਕਰਦੇ ਹਾਂ ਜਿਹੜੀ ਵੋਟਾਂ ਲੈਣ ਦੀ, ਜਿਹੜੀ ਆ ਲੋਕ ਕਰ ਰਹੇ, ਤੁਹਾਨੂੰ ਦੇਖ ਰਹੇ ਹੋਣੇ ਆ ਵੀਡੀਓ ਵਿੱਚ। ਪਰ ਟਰਾਈ ਕਰਦੇ ਹਾਂ, ਪਰ ਇਹਦੀ ਆਈ ਥਿੰਕ ਬੁਕਿੰਗ ਪਹਿਲਾਂ ਹੀ ਹੋ ਗਈ ਆ, ਜੋ ਕਿ ਮੈਨੂੰ ਨਹੀਂ ਸੀ ਪਤਾ, ਪਹਿਲਾਂ ਕਰਾਉਣੀ ਪਊਗੀ। ਅਤੇ ਪਰ ਇੱਕ ਵਾਰ ਦੇਖਦੇ ਹਾਂ ਲਾਈਨ ਦੇ ਵਿੱਚ ਲੱਗ ਕੇ, ਜੇਕਰ ਤਾਂ ਮਿਲ ਗਈਆਂ ਵੋਟਾਂ ਠੀਕ ਆ, ਜੇ ਨਾ ਮਿਲੀਆਂ ਫਿਰ ਆਪਾਂ ਇੱਥੇ ਘੁੰਮ ਫਿਰ ਕੇ ਟਾਊਨ ਦੇ ਵਿੱਚ ਅਤੇ ਫਿਰ ਵਾਪਸੀ ਕਰਾਂਗੇ। ਇਹ ਤੋਂ ਬਾਅਦ ਚੱਲਾਂਗੇ ਬੈਂਕ ਜਾਵਾਂਗੇ
ਬੈਂਸ ਤੋਂ ਬਾਅਦ ਫਿਰ ਆਪਾਂ ਵਾਪਸੀ ਕੈਲਗਰੀ ਨੂੰ ਜਾਵਾਂਗੇ। ਪਰ ਹਾਲੇ ਫਿਲਹਾਲ ਲਈ ਇੱਥੇ ਬਾਜ਼ਾਰ ਘੁੰਮਦੇ ਇਹਨਾਂ ਦਾ। ਇਹ ਲੇਕ ਲੂਇਸ ਤੋਂ ਪਾਣੀ ਇੱਧਰ ਨੂੰ ਮੋੜਿਆ, ਜਿਹੜਾ ਨਹਿਰਾਂ ਵਿੱਚ ਦੀ ਇਹਨਾਂ ਨੇ ਕੱਢਿਆ ਹੋਣਾ। ਗਾਂਹ ਜਾ ਕੇ ਇਹ ਪਾਣੀ ਕਿਸੇ ਨਾ ਕਿਸੇ ਪਾਸੇ ਯੂਜ਼ ਕਰਦੇ ਹੋਣਗੇ ਜਾਂ ਫਿਰ ਨਹਿਰਾਂ ਦੇ ਵਿੱਚ ਪੈਂਦਾ ਹੋਣਾ। ਉੱਥੇ ਜਾਂਦੇ ਹੋਏ ਆਉਂਦੀਆਂ ਸੀਗੀਆਂ ਇੱਕ ਹਿਸਾਬ ਦੇ ਸੂਏ ਕੱਢੇ ਆ ਇਹਨਾਂ ਨੇ। ਇਹ ਸਾਰਾ ਲੇਕ ਲੂਇਸ ਦਾ ਪਾਣੀ ਜਾ ਰਿਹਾ ਇੱਧਰ ਨੂੰ, ਗਾਂਹ ਜਾ ਕੇ ਕਿਤੇ ਨਾ ਕਿਤੇ ਨਹਿਰ ਵਿੱਚ ਪੈਂਦਾ ਹੋਣਾ ਹੈ। ਉੱਧਰਲੇ ਪਾਸੇ ਭੀੜ ਭੜੱਕਾ ਵਾਲਾ ਆ। ਇੱਧਰ ਨੂੰ ਮਾੜਾ ਸਾਈਡ ਨੂੰ ਨਿਕਲੋ, ਖਾਲੀ ਆ, ਕੋਈ ਨਹੀਂ ਆਉਂਦਾ। ਉਹੀ ਆ ਵੀ ਉੱਧਰ ਜਿੱਦਾਂ ਟੂਰਿਸਟ ਸਾਰੇ ਆਪਣੇ ਫੋਟੋਆਂ ਖਿਚਾਉਂਦੇ ਆ ਤੇ ਲਗਭਗ ਸਾਰੇ ਉੱਥੇ ਹੀ ਬਹਿ ਕੇ ਮੁੜ ਜਾਂਦੇ ਆ। ਇੱਧਰਲੇ ਪਾਸੇ ਆਓ ਵਾਕ ਲਈ, ਉਹੀ ਫੋਟੋਆਂ ਖਿਚਾ ਕੇ ਮੁੜਨ ਵਾਲਾ ਕੰਮ ਹੋ ਜਾਂਦਾ ਨਾ। ਪਰ ਜਾਂ ਇੱਧਰ ਨੂੰ ਨਿਕਲੋ, ਵਧੀਆ ਆ, ਸੋਹਣਾ ਲੱਗਦਾ ਮਾਹੌਲ। ਕੁਦਰਤ ਕਮਾਲ ਪ੍ਰੇਮ ਦੇ ਵਿੱਚ। ਲੇਕ ਲੂਇਸ ਦੇ ਝਾਕੇ ਤੋਂ ਬਾਅਦ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਇਤਿਹਾਸ ਦੇ ਬਾਰੇ। ਇਹਦਾ ਜਿਹੜਾ ਇਤਿਹਾਸ ਆ ਉਹ ਕਾਫੀ ਜ਼ਿਆਦਾ ਕੁਦਰਤੀ ਇਤਿਹਾਸ ਆ, ਮੈਨ ਮੇਡ ਨਹੀਂ ਹੈਗਾ। ਕੁਦਰਤ ਨੇ ਬਣਾਈ ਇੱਕ ਇਹ ਝੀਲ ਆ ਜਿਹੜੀ ਲਗਭਗ 10,000 ਸਾਲ ਪਹਿਲਾਂ ਬਣੀ ਸੀ। ਅਤੇ ਇਹਦੇ ਬਣਨ ਦਾ ਜਿਹੜਾ ਕਾਰਨ ਸੀ, ਜਿਹੜਾ ਆਖਰੀ ਬਰਫ਼ ਯੁੱਗ ਦੌਰਾਨ ਜਿਹੜਾ ਗਲੇਸ਼ੀਅਰ ਨੇ ਘਾਟੀਆਂ ਬਣਾਈਆਂ ਅਤੇ ਪਿਘਲ ਕੇ ਪਾਣੀ ਨਾਲ ਭਰ ਗਿਆ। ਜਿਹੜਾ ਉਹਦੀਆਂ ਗਲੇਸ਼ੀਅਰ ਜਦੋਂ ਆਪਣਾ ਕਹਿ ਲਓ ਵੀ ਪਿਘਲਿਆ ਆ, ਉਹਦੇ ਨਾਲ ਸਾਰਾ ਇਹ ਪਾਣੀ ਭਰਿਆ ਸੀ ਇਹਦੇ ਵਿੱਚ। ਅਤੇ ਜਿਹੜਾ ਇਹਦਾ ਰੰਗ ਆ ਉਹ ਫਰੋਜੀ ਰੰਗ ਦਾ ਦਿਸਦਾ ਜਦੋਂ ਆਪਾਂ ਉੱਥੇ ਜਾਂਦੇ ਹਾਂ। ਜਦੋਂ ਆਪਾਂ ਫੋਟੋਆਂ ਵੀ ਖਿੱਚਦੇ ਹਾਂ ਉਹਦੇ ਵਿੱਚ ਫਰੋਜੀ ਰੰਗ ਦਿਖਦਾ ਆਪਾਂ ਨੂੰ। ਉਹ ਫਰੋਜੀ ਰੰਗ ਦਾ ਕਾਰਨ ਇਹ ਆ ਵੀ ਜਿਹੜੇ ਹੈ ਨਾ ਪੱਥਰ ਪੀਸੇ ਆ ਆਪਣੇ, ਕਹਿ ਲਓ ਵੀ ਪੀਸੇ ਗਏ ਜਦੋਂ ਗਲੇਸ਼ੀਅਰ ਪਿਘਲਿਆ। ਅਤੇ ਉਹ ਜਿਹੜਾ ਪੱਥਰ ਜਿਹੜੇ ਸੀਗੇ ਉਹਦੀ ਫਰਸ਼ ਬਣ ਗਈ ਥੱਲੇ। ਉਹ ਬਹੁਤ ਜ਼ਿਆਦਾ ਕਹਿ ਲਓ ਵੀ ਬਰੀਕ ਪੱਥਰ ਜਿਹੜੇ ਪੀਸੇ ਗਏ ਆਪਣੇ ਗਲੇਸ਼ੀਅਰ ਦੁਆਰਾ ਹੈ ਨਾ। ਅਤੇ ਉਹਦਾ ਜਿਹੜਾ ਸਾਰਾ ਫਲੋਰ ਸੀ ਉਹ ਫਰੋਜੀ ਰੰਗ ਦਾ ਇੱਕ ਹਿਸਾਬ ਦਾ, ਯਾਨੀ ਕਿ ਭੈ ਮਾਰਨ ਲੱਗ ਪਿਆ ਜਦੋਂ ਹੁਣ ਉਹ ਅਸਮਾਨ ਦੇ ਰੰਗ ਦੇ ਨਾਲ ਮਿਲਦਾ ਆ ਅਤੇ ਉਹ ਫਰੋਜੀ ਰੰਗ ਦੀ ਭੈ ਮਾਰਦਾ ਆ। ਇਹਦਾ ਇਹ ਕਾਰਨ ਹੀ ਆ ਵੀ ਜਿਹੜਾ ਉੱਥੋਂ ਦਾ ਰੰਗ ਆ ਆਪਾਂ ਨੂੰ ਉਹ ਫਰੋਜੀ ਰੰਗ ਦਾ ਦਿਖਦਾ ਆ। ਅਤੇ ਹੁਣ ਆਪਾਂ ਨੰਬਰ 2 'ਤੇ ਗੱਲ ਕਰਦੇ ਹਾਂ ਸਥਾਨਕ ਕੌਮਾਂ ਲਈ ਮਹੱਤਵ ਇਹਦਾ ਜਿਹੜਾ ਆ। ਇਹ ਇਲਾਕੇ ਨੂੰ ਸਟੋਨੀ ਨਕੋਡਾ, ਠੀਕ ਹੈ ਜੀ, ਇੱਕ ਨਾਮ ਯਾਦ ਰੱਖਿਓ, ਇੱਕ ਹੈਗਾ ਸਟੋਨੀ ਨਕੋਡਾ, ਦੂਜਾ ਹੈਗਾ ਆ ਕਟੂਨਾਕਸਾ ਅਤੇ ਤੀਜਾ ਹੈਗਾ ਆ ਬਲੈਕ ਫੁੱਟ ਕਬੀਲਾ। ਇਹ ਦੁਆਰਾ ਜਿਹੜਾ ਆ ਨਾ ਸ਼ਿਕਾਰ ਅਤੇ ਆਤਮਿਕ ਕਾਰਜਾਂ ਲਈ ਵਰਤਿਆ ਜਾਂਦਾ ਸੀ। ਅਤੇ ਇਹ ਇਲਾਕਾ ਜਿਹੜਾ ਯੂਰਪੀ ਖੋਜਾਂ ਤੋਂ ਪਹਿਲਾਂ ਹੀ ਆਪਣੀ ਕੁਦਰਤ ਅਤੇ ਖੂਬਸੂਰਤੀ ਅਤੇ ਜੀਵ ਜੰਤੂਆਂ ਲਈ ਮਸ਼ਹੂਰ ਸੀ। ਠੀਕ ਹੈ ਜੀ, ਹੁਣ ਆਪਾਂ ਇਹਦੀ ਗੱਲ ਕਰਾਂਗੇ ਖੋਜ ਦੇ ਬਾਰੇ ਵੀ ਖੋਜ ਕਿੱਦਾਂ ਹੋਈ ਆ। ਇਹਦੀ ਜਿਹੜੀ ਖੋਜ ਸੀਗੀ ਉਹ ਲੇਕ ਲੂਇਸ ਨੂੰ 1882 ਵਿੱਚ ਪਹਿਲੀ ਵਾਰ ਯੂਰਪੀ ਖੋਜੀ ਟੌਮ ਵਿਲਸਨ ਨੇ ਵੇਖਿਆ, ਜਿਹੜਾ ਕਿ ਕੈਨੇਡੀਅਨ ਪੈਸੀਫਿਕ ਰੇਲਵੇ ਲਈ ਕੰਮ ਕਰਦਾ ਸੀ। ਉਸ ਨੂੰ ਸਟੋਨੀ ਨਕੋਡਾ ਲੋਕਾਂ ਨੇ ਰਾਹ ਦਿਖਾਇਆ ਇੱਥੇ ਤੱਕ ਪਹੁੰਚਣ ਦਾ। ਅਤੇ ਇਹਦਾ ਨਾਮ ਜਿਹੜਾ ਪਹਿਲਾਂ ਸੀਗਾ ਉਹ ਸੀਗਾ ਐਮਲਡਨ ਲੇਕ, ਪਰ 1884 ਵਿੱਚ ਇਹਨੂੰ ਨਾਮ ਦੇ ਦਿੱਤਾ ਗਿਆ ਲੇਕ ਲੂਇਸ ਦਾ। ਅਤੇ ਹੁਣ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ, ਨਾਮ ਕਿਉਂ ਦਿੱਤਾ ਗਿਆ ਲੇਕ ਲੂਇਸ, ਉਹਦਾ ਕਾਰਨ ਕੀ ਸੀ ਅਤੇ ਕਿਹਦੇ ਨਾਮ ਦੇ ਪਿੱਛੇ ਇਹਦਾ ਨਾਮ ਪਿਆ। ਇਹ ਜੀ ਨਾਮ ਪਿਆ ਸੀਗਾ ਪ੍ਰਿੰਸੈਸ ਲੂਈਜ਼ ਕੈਰੋਲਾਈਨ ਅਲਬਰਟਾ ਦਾ ਨਾਮ ਸੀਗਾ, ਉਹਦੇ ਨਾਮ ਦੇ ਪਿੱਛੇ ਇਹਦਾ ਨਾਮ ਪਿਆ ਸੀਗਾ ਲੇਕ ਲੂਇਸ, ਕਿਉਂਕਿ ਉਹ ਜਿਹੜੀ ਆਪਣੀ ਪ੍ਰਿੰਸੈਸ ਸੀ ਉਹਦਾ ਨਾਮ ਫਸਟ ਨੇਮ ਲੂਈਜ਼ ਸੀਗਾ ਅਤੇ ਉਹਦੇ ਨਾਮ ਦੇ ਪਿੱਛੇ ਰੱਖਿਆ ਗਿਆ। ਅਤੇ ਕੌਣ ਸੀਗੀ ਪ੍ਰਿੰਸੈਸ ਲੂਈਜ਼, ਕੌਣ ਸੀ, ਇਹਦੇ ਬਾਰੇ ਹੁਣ ਆਪਾਂ ਚਾਨਣਾ ਪਾਉਂਦੇ ਹਾਂ। ਇਹ ਸੀਗੀ ਜੀ ਕੁਈਨ ਵਿਕਟੋਰੀਆ ਦੀ ਚੌਥੀ ਧੀ, ਜੋ ਕਿ ਗਵਰਨਰ ਜਨਰਲ ਆਫ ਕੈਨੇਡਾ ਦੀ ਪਤਨੀ ਸੀ। ਅਤੇ ਜਿਹੜਾ ਅਲਬਰਟਾ ਪੂਰੇ ਦਾ ਪੂਰਾ ਸੂਬਾ ਆ, ਉਹਦੇ ਨਾਮ ਜਿਹੜਾ ਲਾਸਟ ਨੇਮ ਸੀਗਾ ਅਲਬਰਟਾ ਉਹਦਾ,
ਉਹਦਾ ਪੂਰਾ ਨਾਮ ਸੀਗਾ ਵੀ ਪ੍ਰਿੰਸੈਸ ਲੂਈਸ ਕੈਰੋਲਾਈਨ ਅਲਬਰਟਾ ਹੈ ਨਾ, ਤੇ ਉਹਦਾ ਲਾਸਟ ਨਾਮ ਅਲਬਰਟਾ ਹੋਣ ਦੇ ਕਰਕੇ ਜਿਹੜਾ ਪੂਰਾ ਸੂਬਾ ਹੈ ਅਲਬਰਟਾ ਉਹਦੇ ਲਾਸਟ ਨੇਮ ਪਿੱਛੇ ਪਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਵਿਕਾਸ ਅਤੇ ਸੈਰ ਸਪਾਟੇ ਦੀ। ਕੈਨੇਡੀਅਨ ਪੈਸੀਫਿਕ ਰੇਲ ਜਿਹੜੀ ਆ 1880 ਦੇ ਦਹਾਕੇ ਦੇ ਵਿੱਚ ਇਹਨਾਂ ਨੇ ਲੇਕ ਲੂਈਸ ਤੱਕ ਲੋਕਾਂ ਦੀ ਪਹੁੰਚ ਕੀਤੀ ਆ। ਮਤਲਬ ਉਹੀ ਜਦੋਂ ਲੱਭੀ ਆ 1882 ਉਦੋਂ ਬਾਅਦ ਦੇ ਦਹਾਕੇ ਤੋਂ ਬਾਅਦ ਇਹਨਾਂ ਨੇ ਇਹ ਚੀਜ਼ ਲੱਭੀ ਹੋਊਗੀ। ਤੇ ਜਦੋਂ ਕਿ ਆਪਾਂ ਇੱਥੇ ਜਦ ਲੇਕ ਲੂਈਸ ਤੇ ਜਾਂਦੇ ਆ ਕਿ ਆਪਾਂ ਹੋਟਲ ਦੇਖਦੇ ਆ ਸੱਜੇ ਪਾਸੇ ਜਿਹੜਾ ਬਣਿਆ ਆ ਉਹ ਹੈਗਾ ਆ ਚਾਟੋ ਲੇਕ ਲੂਈਸ ਹੋਟਲ ਆ, ਜਿਹੜਾ 1890 'ਚ ਬਣਾਇਆ ਗਿਆ ਸੀ। ਉਹ ਜੋ ਤੁਸੀਂ ਜਾਂਦੇ ਬਹੁਤ ਵੱਡੀ ਇੱਕ ਇਮਾਰਤ ਬਣੀ ਆ ਇਹਦੇ ਸੱਜੇ ਪਾਸੇ। ਤੇ ਸ਼ੁਰੂ ਦੇ ਵਿੱਚ ਇਹ ਜਿਹੜੀ ਇਮਾਰਤ ਸੀ ਸਿਰਫ ਅਲਾਈਟ ਲੋਕਾਂ ਲਈ ਸੀਗੀ, ਮਤਲਬ ਸਮਝਦੇ ਹੋ ਵੀ ਅਫੀਸ਼ੀਅਲ ਹੋ ਗਏ ਜਾਂ ਕੋਈ ਰਾਣੀਆਂ ਰਾਜੇ ਹੋ ਗਏ ਵੱਡੇ ਲੋਕ ਜਿਹੜੇ ਉਹ ਇੱਥੇ ਆ ਸਕਦੇ ਸੀ। ਪਰ ਉਸ ਤੋਂ ਬਾਅਦ ਇਹਨੂੰ ਟੂਰਿਸਟ ਸਟਾਪ ਵੀ ਬਣਾ ਦਿੱਤਾ, ਲਗਜ਼ਰੀ ਟੂਰਿਸਟ ਸਟਾਪ ਬਣਾ ਦਿੱਤਾ। ਅੱਜ ਤੁਸੀਂ ਇਹ ਹੋਟਲ ਨੂੰ ਬੁੱਕ ਵੀ ਕਰ ਸਕਦੇ ਆ, ਇੱਥੇ ਰਹਿ ਵੀ ਸਕਦੇ ਆ। ਇਹਦੇ ਰੇਟ ਜਿਹੜੇ ਆ ਤੁਸੀਂ ਔਨਲਾਈਨ ਚੈੱਕ ਕਰ ਸਕਦੇ ਆ। ਕਾਫੀ ਜ਼ਿਆਦਾ ਮਹਿੰਗਾ ਹੋਟਲ ਆ ਅੱਜ ਵੀ, ਇਹ ਸਸਤਾ ਹੋਟਲ ਨਹੀਂ ਹੈਗਾ। ਤੇ ਹੁਣ ਆਪਾਂ ਗੱਲ ਕਰਦੇ ਆ ਇੱਥੇ ਦੇ ਜਿਹੜੇ ਆਲੇ ਦੁਆਲੇ ਹਾਈਕਸ ਆ, ਕਿਹੜੀਆਂ ਇੱਥੇ ਹਾਈਕ ਹੈਗੀਆਂ ਉਹਨਾਂ ਦੇ ਮੈਂ ਤੁਹਾਨੂੰ ਨਾਮ ਦੱਸਦਾ। ਉਹ ਇੱਥੇ ਆਪਣੇ ਕੋਲ ਤਕਰੀਬਨ ਜਿਹੜੀਆਂ 4 ਹਾਈਕਾਂ ਆ, ਜਿਹਦੇ ਤੇ ਪਹਿਲੇ ਨੰਬਰ ਤੇ ਆਪਣਾ ਹੈਗੀ ਆ ਲੇਕ ਐਗਨਸ ਟੀ ਹਾਊਸ ਟ੍ਰੇਲ। ਇਹ ਲਗਭਗ 7 ਕਿਲੋਮੀਟਰ ਬਣਦੀ ਆ ਆਉਣ ਜਾਣ, ਇਹਦਾ ਜਿਹੜਾ ਤੁਰ ਕੇ ਜਾ ਕੇ ਵਾਪਸ ਆਉਣ ਦਾ ਵੀ ਹੈਗਾ ਆ ਫਾਸਲਾ। ਤੇ ਦੂਜੇ ਨੰਬਰ ਤੇ ਹੈਗੀ ਆ ਪਲੇਨ ਆਫ 6 ਗਲੇਸ਼ੀਅਰ ਟ੍ਰੇਲ। ਇਹਦੀ ਲੰਬਾਈ ਤਕਰੀਬਨ 14 ਕਿਲੋਮੀਟਰ ਆਉਣ ਜਾਣ ਦੀ ਆ, ਠੀਕ ਹੈ ਜੀ। ਤੀਜੇ ਨੰਬਰ ਤੇ ਬਣਦੀ ਆ ਬਿਗ ਬੀਹੇਵ ਟ੍ਰੇਲ, ਇਹ ਬਣਦੀ 10 ਕਿਲੋਮੀਟਰ ਆਉਣ ਜਾਣ। ਤੇ ਜਿਨ੍ਹਾਂ ਨੇ ਬਿਲਕੁਲ ਹੀ ਮੇਰੇ ਵਰਗਿਆਂ ਨੇ ਬਾਹਲੀ ਛੋਟੀ ਮਤਲਬ ਤੁਰਨਾ ਆ 2 ਕਿਲੋਮੀਟਰ ਦੀ ਬਣਦੀ ਆ ਇੱਕ ਟ੍ਰੇਲ, ਉਹ ਹੈਗੀ ਆ ਫੇਅਰ ਵਿਊ ਲੁੱਕਆਊਟ। ਇਹ ਬਾਹਲੀ ਛੋਟੀ ਹਾਈਕ ਆ, ਇਹ ਤਾਂ ਕਰਨੀ ਵੀ ਸੌਖੀ ਆ, 2 ਕਿਲੋਮੀਟਰ ਆਉਣ ਜਾਣ ਬਣਦਾ ਆ, ਜੋ ਕਿ ਕੁਛ ਜ਼ਿਆਦਾ ਨਹੀਂ ਆ। ਪਰ ਜਿਹੜੀਆਂ ਵੱਡੀਆਂ ਹਾਈਕਾਂ ਆ, ਜੇਕਰ ਤੁਸੀਂ ਇਹ ਕਰਨਾ ਚਾਹੁੰਦੇ ਜਿੱਦਾਂ 14 ਕਿਲੋਮੀਟਰ ਵਾਲੀ ਜਾਂ 10 ਕਿਲੋਮੀਟਰ ਵਾਲੀ ਕੋਈ, ਇਹਦੇ ਲਈ ਮੈਂ ਜਿੰਨਾ ਕੁ ਇਹਦੇ ਬਾਰੇ ਪੜ੍ਹਿਆ ਆ ਦੱਸਿਆ ਆ ਵੀ ਲੋਕਾਂ ਨੇ ਆਪਣਾ ਤਜਰਬਾ, ਤੇ ਤੁਹਾਨੂੰ ਸਵੇਰੇ ਸ਼ੁਰੂ ਕਰਕੇ ਤਾਂ ਇਹ ਨਿਬੇੜ ਦੇਣੀ ਚਾਹੀਦੀ ਆ। ਜੇ ਤੁਸੀਂ ਕਹੋ ਕਿ ਦੁਪਹਿਰ ਨੂੰ ਜਾ ਕੇ ਸ਼ੁਰੂ ਕਰਕੇ ਵੀ ਇਹਨੂੰ ਖ਼ਤਮ ਕਰਨਾ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਇੱਕ ਤਾਂ ਫਿਰ ਇੱਕ ਹਿਸਾਬ ਦਾ ਜੰਗਲੀ ਇਲਾਕਾ ਆ, ਥੋੜ੍ਹਾ ਬਹੁਤਾ ਤਾਂ ਜੰਗਲੀ ਜਾਨਵਰ ਹੁੰਦੇ ਹੀ ਆ ਵੀ ਉੱਥੇ, ਇਹ ਤਾਂ ਦੋ ਰਾਏ ਨਹੀਂ ਹੈਗੀਆਂ। ਅਤੇ ਜੇਕਰ ਤੁਸੀਂ ਪਲਾਨ ਕਰ ਰਹੇ ਹੋ ਵੀ ਇਹਨਾਂ ਨੂੰ ਚੜ੍ਹਨ ਦਾ, ਅਤੇ ਇਹ ਤੁਸੀਂ ਟਰਾਈ ਕਰੋ ਵੀ ਸਵੇਰ ਨੂੰ ਵੇਲੇ ਸਿਰ ਜਾ ਕੇ ਤਾਂ ਟਾਈਮ ਨਾਲ ਨਿਬੇੜ ਕੇ ਥੱਲੇ ਉਤਰਨ ਵਾਲੇ ਬਣੋ। ਅਤੇ ਇਹ ਸੀਗਾ ਜੀ ਇੱਥੋਂ ਦਾ ਇਤਿਹਾਸ ਅਤੇ ਇੱਥੋਂ ਦਾ ਇਲਾਕੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ, ਜੋ ਕਿ ਮੈਂ ਸੋਚਿਆ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਬਹੁਤ ਸੋਹਣਾ ਘਰ ਆ ਤੇ ਲੇਕ ਲੂਈਸ ਦੇ ਮੂਹਰੇ, ਪਤਾ ਨਹੀਂ ਤਾਂ ਘਰ ਵੈਸੇ ਹੀ ਆ ਬਟ ਪਰਮਿਸ਼ਨ ਨਹੀਂ ਹੁੰਦੀ। ਬਹੁਤ ਸੋਹਣਾ ਘਰ ਆ ਇਹ, ਜਮਾਂ ਹੀ ਲੇਕ ਲੂਈਸ ਦੇ ਮੂਹਰੇ ਬਣਿਆ ਆ। ਆਖਰੀ ਝਾਕਾ ਇੱਥੋਂ ਜਾਂਦਿਆਂ ਦਾ, ਅਤੇ ਹੁਣ ਫੇਰ ਆਵਾਂਗੇ ਕਦੇ ਜਦੋਂ ਆ ਹੋਇਆ। ਅੱਗੇ 4-5 ਸਾਲ ਹੋ ਗਿਆ ਇਹਨੂੰ, ਅਤੇ ਹੁਣ ਦੇਖੋ ਹੁਣ ਨਿਕਲ ਰਹੇ ਆ ਇੱਥੋਂ ਵਾਪਸੀ। ਹੁਣ ਘਰ ਜਾ ਕੇ ਉਹ ਬੁੱਕ ਆਰਡਰ ਕਰੂੰਗਾ ਜਿਹੜੀ ਉਹ ਸੀਗੀ ਸਵੇਰੇ ਮੈਂ ਤੁਹਾਨੂੰ ਦਿਖਾਈ, ਅਤੇ ਅਗਲੀ ਵਾਰ ਨੂੰ ਲੇਕ ਲੂਈਸ 'ਤੇ ਨਹੀਂ ਆਉਣਾ ਕਦੇ ਵੀ, ਕਿਉਂਕਿ ਲੇਕ ਲੂਈਸ 'ਤੇ ਮੈਨੂੰ ਲੱਗਦਾ ਕੁਛ ਹੈ ਨਹੀਂ ਗਾ ਫਾਇਦਾ। ਅਗਲੀ ਵਾਰ ਨੂੰ ਕਿਤੇ ਹੋਰ ਘੁੰਮੂੰਗਾ ਇੱਥੇ ਜਦੋਂ ਵੀ ਅਲਬਰਟਾ ਆਇਆ, ਕਿਉਂਕਿ ਉਹਦੇ ਵਿੱਚ ਕਾਫੀ ਜਗ੍ਹਾ ਆ ਉਹੀ ਜਿਹੜੇ ਆਪਾਂ ਸਾਰਿਆਂ ਨੂੰ 1-2 ਸਪੌਟ ਪਤਾ ਉਹੀ ਆਪਾਂ ਕਰਦੇ ਰਹਿੰਦੇ ਹਾਂ। ਪਰ ਅਗਲੀ ਵਾਰ ਨੂੰ ਹੁਣ ਮੈਂ ਕਿਤੇ ਹੋਰ ਜਾਣ ਦੀ ਟਰਾਈ ਕਰੂੰਗਾ। ਲਓ ਜੀ ਪਹੁੰਚ ਗਏ ਆਪਾਂ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਰਾਈਡ ਸ਼ੁਰੂ ਆਪਣੀ, ਅਤੇ ਮਿਲਦੇ ਆਪਾਂ ਤੁਹਾਨੂੰ।
ਸਵੇਰ ਦਾ ਲੰਚ ਨਹੀਂ ਕਰ ਹੋਇਆ। ਹੁਣ ਇੱਥੇ ਲੰਚ ਬ੍ਰੇਕ ਲਈ ਰੁਕੇ ਹਾਂ ਅਤੇ ਹੁਣ ਲੰਚ ਕਰਕੇ ਇਸ ਤੋਂ ਬਾਅਦ ਬੈਂਕ ਨਹੀਂ ਜਾਣਾ। ਪਹਿਲਾਂ ਸੀਗਾ ਇਰਾਦਾ ਬੈਂਕ ਜਾਣ ਦਾ, ਬੈਂਕ ਵੀ ਕਰਨ ਨੂੰ ਕੁਛ ਹੈ ਨਹੀਂ ਗਾ। ਉਹੀ ਚੀਜ਼ਾਂ ਜਿਹੜੀਆਂ ਪਹਿਲਾਂ ਕਿ ਦੇਖ ਵੀ ਹਟੇ ਹਾਂ, ਟਾਊਨ ਦੇ ਵਿੱਚ ਜਾਣ ਦਾ ਇਰਾਦਾ ਹੈ ਨਹੀਂ। ਸੋ ਹੁਣ ਇੱਥੋਂ ਸਿੱਧੀ ਵਾਪਸੀ ਕੈਲਗਰੀ ਹੀ ਕਰਾਂਗੇ, ਕਿਉਂਕਿ ਅੱਜ ਰਾਤ ਨੂੰ ਟਾਈਮ ਨਾਲ ਸੋਣਾ ਹੈ। ਸਵੇਰ ਨੂੰ ਜਿਹੜੀ ਇੱਥੋਂ ਤੁਰਨਾ, ਸਵੇਰ ਨੂੰ 6 ਵਜੇ ਅਸੀਂ ਤੁਰਨਾ ਹੈ, ਕਿਉਂਕਿ 1-1:30 ਵਜੇ ਦੀ ਸਾਡੀ ਅਪੋਇੰਟਮੈਂਟ ਆ ਦੂਜਿਆਂ ਨਾਲ, ਹਾਰਲੇ ਵਾਲਿਆਂ ਨਾਲ ਸਰਵਿਸ ਕਰਾਉਣ ਦੀ, ਕਿਉਂਕਿ ਬਾਈਕ ਜਿਹੜੀ ਆ ਆਪਣੀ ਸਰਵਿਸ ਹੋਣੀ ਚਾਹੀਦੀ ਸੀਗੀ ਮਤਲਬ 1500 ਕਿਲੋਮੀਟਰ ਤੋਂ ਬਾਅਦ ਸਰਵਿਸ ਹੋਣੀ ਚਾਹੀਦੀ ਸੀ ਪਹਿਲੀ, ਪਰ ਆਲਰੇਡੀ ਲੇਟ ਹੋ ਗਈ ਆ। ਤਾਂ ਕਰਕੇ ਹੁਣ ਆਪਾਂ ਇੱਥੋਂ ਸਿੱਧਾ ਹੀ ਹੁਣ ਖਿੱਚ ਦੇਣਾ, ਸਵੇਰ ਨੂੰ ਕਲੋਨੀ ਜਾ ਕੇ ਸਰਵਿਸ ਕਰਾਵਾਂਗੇ। ਅਤੇ ਅੱਜ ਦਾ ਇੱਥੇ ਹੁਣ ਉਸ ਤੋਂ ਬਾਅਦ ਸਿੱਧਾ ਹੁਣ ਆਪਾਂ ਕੈਲਗਰੀ ਨੂੰ ਜਾਵਾਂਗੇ। ਉੱਥੇ ਬਸ ਥੋੜ੍ਹੇ ਬਹੁਤੇ ਸ਼ਾਟ ਲਵਾਂਗੇ, ਕਿਉਂਕਿ ਕੁਛ ਹੈ ਨਹੀਂ ਗਾ ਦਿਖਾਉਣ ਨੂੰ। ਅਤੇ ਬਾਕੀ ਘਰੇ ਬਸ ਇੰਨਾ ਕੁ ਹੀ ਅੱਜ ਦਾ ਮੈਨੂੰ ਲੱਗਦਾ ਵਲੋਗ। ਘਰੇ ਜਾ ਕੇ ਜੇ ਕਿਤੇ ਇੱਕ ਅੱਧਾ ਸ਼ਾਟ ਦੇਖਾਂਗੇ, ਨਹੀਂ ਤਾਂ ਬਸ ਅੱਜ ਦਾ ਇੱਥੇ ਤੱਕ ਹੀ ਆ ਵਲੋਗ। ਅਤੇ ਦੁਕਾਨ ਹੁਣ ਕੱਲ੍ਹ ਨੂੰ ਸ਼ੁਰੂ ਕਰਾਂਗੇ, ਕਿਉਂਕਿ ਅੱਜ ਹੈ ਨਹੀਂ ਕੁਛ ਦਿਖਾਉਣ ਨੂੰ। ਸੇਮ ਰਾਹ 'ਤੇ ਜਾਣਾ ਜੋ ਆਪਾਂ ਕੱਲ੍ਹ ਗਏ ਸੀ, ਕੋਈ ਤਾਂ ਖਾਸ ਨਹੀਂ ਹੈਗਾ।